सत श्री अकाल सारिआं नूं। मैं लाइव हुणे आई हाँ, हुणे मैं सिद्धू दे घरों आई हाँ एंड उहदी माता ते उहदे फादर नूं देखिआ नहीं जांदा सीगा। सो कल दा मैं यही देखिआ है कि साडी सारी इंडस्ट्री ने रेस्ट इन पीस हाथ जोड़ के माँ का पुत चला गया। सारे ने यह चीज़ पाई है अपने सोशल, किसी ने भी ये नहीं पाया जा ए नहीं कहा भी ओदा कतल होया आ ते ओदा इंसाफ चाहिदा आ। ये साड़ी इंडस्ट्री आ, जे आप किसी के दुख के टाइम वह माँ प्यो का कला पुत सीगा जिहड़ा चले गया, वो माँ अच रोंदी करलाउंदी सीगी, देखी नहीं जांदी सीगी। और अज भी उन्हें यही कहा कि किसी भी तरीके दे नाल ए जो दो गैंगस्टर ग्रुप ने आपस समझौता कर लैन किसी होर माँ का पुत ना जावे। इन्ना जिगरा सीगा उस माँ दे विच, उन्हें आ गल कही उत्ते खलोते। उसदे फादर ने कहा कि इस तो चंगा मैं मजदूर ही रहिंदा, मैं कदी भी नहीं चाहता सीगा कि मेरा मतलब इस वेले मैनू अपने अपने पुत नू उदी डेड बॉडी नू एवें देखना पाऊगा। उन्हां दा कहना सीगा कि कदी कि ये वेख के मैनू ये लगता है कि किसी का पुत भी इन्नी तरक्की ना करे कि लोगों दी नज़रां दे विच आ जाए, कि भरी जवानी दे विच माँ प्यो नू उदा अंतिम संस्कार करना पै जाए। अज उहदे माँ प्यो नूं नहीं देखिया जांदा सीगा, पर मेरी एक हथ जोड़ के बेनती आ पंजाब दी जनता कोलों, पंजाब दे सो कॉल्ड आर्टिस्टां कोलों, कि तुसी जिहड़ा तुसी फोटोआं पा के हथ जोड़ के रेस्ट इन पीस लिख देंदे हो, इस तो चंगा जस्टिस मंगो। जे तुहाडी आवाज़ दे विच ते तुहाडे पेजां दे विच ब्ल्यू टिकां दे विच इन्नी क पावर हैगी है तो तुसी गवर्नमेंट को जस्टिस मांग सकते हो। एक तो बाद दूजी वारी, दूजे तो बाद तीजे दी वारी, तुसी कुछ सोशल भी कर सकते हो, चंगा भी कर सकते हो। आप सिर्फ सोशल मीडिया के उत्ते वीडियोस बनाने वेखते हैं, बस विक्की मिडू खेड़ा नू गोलियां वज गई, बस रेस्ट इन पीस हथ जोड़ के। उस तो बाद उन्हां दी पार्टी वाले कैंडल मार्च कर देंदे आ, दैट्स इट। उस तो बाद कबड्डी प्लेयर नू गोलियां मार के चले जांदे आ, रेस्ट इन पीस हथ जोड़ के। जस्टिस दी मांग कौन करूगा? किन्ने दिन पहलों सिद्धू नू धमकियां आ रहियां सीगियां, हुण मनकीरत नू धमकियां आ रहियां ने। कित्थे आ इंडस्ट्री? क्यों नहीं खलोंदा कोई किसे वास्ते? सिर्फ सारिआं नू अपनी पई आ। अज जे तुसी भी मेरे वांगू उस माँ नू देखिया हुंदा, उस प्यो नू वेखिया हुंदा, तो तुहाडा भी यही हाल होना सीगा जो मैं गल कर रही हाँ सोशल मीडिया दे उत्ते आके। फॉरमैलिटियां करनिया बंद करो, हाथ जोड़ के रेस्ट इन पीस कहना। जे सच्ची मुची किसे वास्ते करना चाहुंदे हो ते जस्टिस दी डिमांड करो गवर्नमेंट कोलों। डिमांड करो कि ये जिन्ने गैंगस्टर ग्रुप आए खत्म होने चाहिए, आ मामा दे पुत नहीं मरने चाहिए। कदी एक नूं धमकी देना, कदी दूजे नूं धमकी देना, आपां किहड़े देश च रह रहे हां जिथे लॉ एंड ऑर्डर कोई नहीं हैगा, जिथे AK-47 तो भी उत्ते दीआं गन्नां पंजाब दे विच पाईआं जांदीआं, इंटैलीजेंस CID किते नहीं हैगी। की गल सानू समझ नहीं लगती कि जेलां दे विचों कतल करवाए जांदे ने और गवर्नमेंट दी शायद तो बिना जो पॉलिटिक्स इच इनवॉल्व नहीं हैगी, कि आपां इह लोकी अन्ने आ? किन्नियां होर मावां दे पुत जाणगे सब कुछ ते पिछे, मैनू अपनी जान दी परवाह नहीं। इस करके मैं डरदी नहीं, इस करके मैं अपने सोशल मीडिया दे उत्ते
लाइव आके ये गल कह रही हां, जे जिगरा है गया ना, जस्टिस की डिमांड करो। एक दोस्त खोया, दूजा नहीं खोना चाहते असी। शरेआम धमकियां मनकीरत नूं आहण, फिर किसी होर दा नंबर लगूगा। मेरी हाथ जोड़ के बेनती आ पंजाब गवर्नमेंट नूं, पंजाब दे लोकां नूं, और खास करके ये फेक इंडस्ट्री दे लोकां नूं, जिहड़े सिर्फ रेस्ट इन पीस हाथ जोड़ के कह देंदे और उन्हां नूं कोई फर्क नहीं पैंदा। जस्टिस की डिमांड करो। अज ओ मां दा पुत गया, कल तुहाडी भी वारी आ सकदी आ, तुहाडी भी मां हो सकदी आ। इस करके सच दा साथ देना सिखो। मावां सारियां दियां सांझियां हुंदियां ने, तियां सारियां दियां सांझियां हुंदियां ने। मैं सिर्फ इको यही गल कहनी सी, क्योंकि वो एक उजड़दा होया घर वेख के आई हाँ। अज मैं जे पंजाब दी जनता नूं फिकर आ, पंजाब दी अपने पेजां दे उत्ते अपने सोशल मीडिया दा सही इस्तेमाल करो। जस्टिस दी डिमांड करो गवर्नमेंट कोलो। गैंगस्टर्स नूं, गैंगस्टरिज्म नूं खत्म करन दी डिमांड करो। होर मां दे पुत नहीं जाने चाहिए। मेरी यही बिनती है। सत श्री अकाल सारिआं नूं। मैं लाइव हुणे आई हाँ, हुणे मैं सिद्धू दे घरों आई हाँ, एंड उहदी माता ते उहदे फादर नूं देखिआ नहीं जांदा सीगा। सो कल दा मैं यही देखिआ है कि साडी सारी इंडस्ट्री ने रेस्ट इन पीस हाथ जोड़ के मां दा पुत चला गया। सारिआं ने यह चीज पाई है अपने सोशल, किसी ने भी यह नहीं पाया जा यह नहीं कहा भी उहदा कतल होया आ ते उहदा इंसाफ चाहिदा आ। ये साड़ी इंडस्ट्री आ। जे आपां किसी दे दुख दे टाइम, ओ मां प्यो दा कल्ला पुत सीगा जिहड़ा चले गया, ओ मां अज रोंदी करलाउंदी सीगी, देखी नहीं जांदी सीगी। और अज भी उन्हें यही कहा कि किसी भी तरीके दे नाल ये जो दो गैंगस्टर ग्रुप ने आपस समझौता कर लैन, किसी होर मां दा पुत ना जावे। इन्ना जिगरा सीगा उस मां दे विच, उन्हें आ गल कही उत्ते खलोते। उसके फादर ने कहा कि इस तो चंगा मैं मजदूर ही रहिंदा। मैं कदी भी नहीं चाहुंदा सीगा कि मेरा, मतलब इस वेले मैनू अपने अपने पुत नू उहदी डेड बॉडी नू एवें देखना पऊगा। उन्हां दा कहना सीगा कि कदी ये वेख के मैनू यह लगता है कि किसी का पुत भी इन्नी तरक्की ना करे कि लोगों दीआं नज़रां दे विच आ जाए, कि भरी जवानी दे विच मां प्यो नूं उहदा अंतिम संस्कार करना पै जाए। अज उहदे मां प्यो नूं नहीं देखिया जांदा सीगा, पर मेरी एक हथ जोड़ के बेनती आ पंजाब दी जनता कोलों, पंजाब दे सो कॉल्ड आर्टिस्टां कोलों, कि तुसी जिहड़ा तुसी फोटोआं पा के हथ जोड़ के रेस्ट इन पीस लिख देंदे हो, इस तो चंगा जस्टिस मंगो। जे तुहाडी आवाज़ दे विच ते तुहाडे पेजां दे विच ब्लू टिकां दे विच इन्नी क पावर हैगी है, तो तुसी गवर्नमेंट कोलों जस्टिस मंग सकदे हो। एक तो बाद दूजी वारी, दूजे तो बाद तीजे दी वारी, तुसी कुछ सोशल भी कर सकदे हो, चंगा भी कर सकदे हो। आपां सिर्फ सोशल मीडिया दे उत्ते वीडियोज़ बनाउने आ, वेखदे आ बस। विक्की मिडू खेड़ा नूं गोलियां वज गईआं बस। रेस्ट इन पीस हथ जोड़ के, उस तो बाद उन्हां दी पार्टी वाले कैंडल मार्च कर दिंदे आ, दैट्स इट। उस तो बाद कबड्डी प्लेयर नूं गोलियां मार के चले जांदे आ,
रेस्ट इन पीस, हाथ जोड़ के जस्टिस की मांग कौन करूगा। किन्ने दिन पहलों सिद्धू नूं धमकियां आ रही सीगियां, हुण मनकीरत नूं धमकियां आ रही ने। किथे है इंडस्ट्री, क्यों नहीं खलोंदा कोई किसे वास्ते, सिर्फ सारिआं नूं अपनी पई आ। अज जे तुसी भी मेरे वांगू उस मां नूं देखिआ हुंदा, उस प्यो नूं वेखिआ हुंदा, तो तुहाडा भी यही हाल होना सीगा जो मैं गल कर रही हूं सोशल मीडिया दे उत्ते आके। फॉर्मेलिटियां करनिया बंद करो, हाथ जोड़ के रेस्ट इन पीस कहना। जे सच्ची मुची किसे वास्ते करना चाहते हो तो जस्टिस की डिमांड करो, गवर्नमेंट को डिमांड करो कि ये जिन्ने गैंगस्टर ग्रुप पाए खत्म होने चाहिए, आ मावां दे पुत नहीं मरने चाहिए। कदी एक नूं धमकी देना, कदी दूजे नूं धमकी देना, आपां किहड़े देश च रह रहे हां जिथे लॉ एंड ऑर्डर कोई नहीं हैगा, जिथे AK-47 तो भी उत्ते दीआं गन्नां पंजाब दे विच पाईआं जांदीआं, इंटैलीजेंस CID किते नहीं हैगी। की गल सानूं समझ नहीं लगदी कि जेलां दे विचों कतल करवाए जांदे ने और गवर्नमेंट दी शह तो बिना जो पॉलिटिक्स इच इनवॉल्व नहीं हैगी, कि आपां इह लोक की अन्ने आ। किन्नियां होर मावां दे पुत जाणगे सब कुछ ते पिछे, मैनूं अपनी जान की परवाह नहीं। इस करके मैं डरदी नहीं, इस करके मैं अपने सोशल मीडिया दे उत्ते लाइव आके ये गल कह रही हां। जे जिगरा हैगा ना, जस्टिस की डिमांड करो। एक दोस्त खोया, दूजा नहीं खोना चाहते असी। शरेआम धमकियां मनकीरत नूं आहण, फिर किसी होर दा नंबर लगूगा। मेरी हथ जोड़ के बेनती आ पंजाब गवर्नमेंट नूं, पंजाब दे लोकां नूं, और खास करके ए फेक इंडस्ट्री दे लोकां नूं जिहड़े सिर्फ रेस्ट इन पीस हथ जोड़ के कह देंदे और उन्हां नूं कोई फर्क नहीं पैंदा। जस्टिस की डिमांड करो। अज ओ मां दा पुत गया, कल नूं तुहाडी भी वारी आ सकदी आ, तुहाडी भी मां हो सकदी आ। इस करके सच दा साथ देना सिखो। मावां सारिआं दीआं सांझीआं हुंदीआं ने, तीआं सारिआं दीआं सांझीआं हुंदीआं ने। मैं सिर्फ इक्को यही गल कहनी सी, क्योंकि वो एक उजड़दा होया घर वेख के आई हाँ। अज मैं जे पंजाब दी जनता नूं फिकर आ, पंजाब दी अपने पेजां दे उत्ते अपने सोशल मीडिया का सही इस्तेमाल करो। जस्टिस की डिमांड करो गवर्नमेंट को, गैंगस्टर्स नूं गैंगस्टरिज्म नूं खत्म करन दी डिमांड करो। होर मां दे पुत नहीं जाने चाहिए, मेरी यही बिनती है। सत श्री अकाल सारिआं नूं, मैं लाइव हुणे आई हाँ, हुणे मैं सिद्धू दे घरों आई हाँ, एंड उहदी माता ते उहदे फादर नूं देखिआ नहीं जांदा सीगा। सो कल दा मैं यही देखिआ है कि साड़ी सारी इंडस्ट्री ने रेस्ट इन पीस हाथ जोड़ के माँ दा पुत चला गया। सारिआं ने यह चीज़ पाई है अपने सोशल, किसे ने भी यह नहीं पाया जा ए नहीं कहा भी उहदा कतल होया आ ते उहदा इंसाफ चाहिदा आ। ये साड़ी इंडस्ट्री आ, जे आप किसी के दुख के टाइम, वह माँ प्यो का कला पुत सीगा जिहड़ा चले गया, वह माँ अज रोंदी करलाउंदी सीगी, देखी नहीं जाती सीगी। और अज भी उन्हें यही कहा कि किसी भी तरीके दे नाल ए जो दो गैंगस्टर ग्रुप ने आपस समझौता कर लैन, किसी होर माँ का पुत ना जाए। इन्ना जिगरा सीगा उस माँ दे विच, उन्हें आ गल कही उत्ते खलोते।
ਉਸਦੇ ਫਾਦਰ ਨੇ ਕਿਹਾ ਕਿ ਇਸ ਤੋਂ ਚੰਗਾ ਮੈਂ ਮਜ਼ਦੂਰ ਹੀ ਰਹਿੰਦਾ, ਮੈਂ ਕਦੀ ਵੀ ਨਹੀਂ ਚਾਹੁੰਦਾ ਸੀਗਾ ਕਿ ਮੇਰਾ ਮਤਲਬ ਇਸ ਵੇਲੇ ਮੈਨੂੰ ਆਪਣੇ ਪੁੱਤ ਨੂੰ ਉਹਦੀ ਡੈੱਡ ਬੋਡੀ ਨੂੰ ਐਵੇਂ ਦੇਖਣਾ ਪਊਗਾ। ਉਹਨਾਂ ਦਾ ਕਹਿਣਾ ਸੀਗਾ ਕਿ ਕਦੀ ਇਹ ਵੇਖ ਕੇ ਮੈਨੂੰ ਇਹ ਲੱਗਦਾ ਕਿ ਕਿਸੇ ਦਾ ਪੁੱਤ ਵੀ ਇੰਨੀ ਤਰੱਕੀ ਨਾ ਕਰੇ ਕਿ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਆ ਜਾਏ, ਕਿ ਭਰੀ ਜਵਾਨੀ ਦੇ ਵਿੱਚ ਮਾਂ ਪਿਓ ਨੂੰ ਉਹਦਾ ਅੰਤਿਮ ਸੰਸਕਾਰ ਕਰਨਾ ਪੈ ਜਾਏ। ਅੱਜ ਉਹਦੇ ਮਾਂ ਪਿਓ ਨੂੰ ਨਹੀਂ ਦੇਖਿਆ ਜਾਂਦਾ ਸੀਗਾ, ਪਰ ਮੇਰੀ ਇੱਕ ਹੱਥ ਜੋੜ ਕੇ ਬੇਨਤੀ ਆ ਪੰਜਾਬ ਦੀ ਜਨਤਾ ਕੋਲੋਂ, ਪੰਜਾਬ ਦੇ ਸੋ ਕਾਲਡ ਆਰਟਿਸਟਾਂ ਕੋਲੋਂ, ਕਿ ਤੁਸੀਂ ਜਿਹੜਾ ਤੁਸੀਂ ਫੋਟੋਆਂ ਪਾ ਕੇ ਹੱਥ ਜੋੜ ਕੇ ਰੈਸਟ ਇਨ ਪੀਸ ਲਿਖ ਦਿੰਦੇ ਹੋ, ਇਸ ਤੋਂ ਚੰਗਾ ਜਸਟਿਸ ਮੰਗੋ। ਜੇ ਤੁਹਾਡੀ ਆਵਾਜ਼ ਦੇ ਵਿੱਚ ਅਤੇ ਤੁਹਾਡੇ ਪੇਜਾਂ ਦੇ ਵਿੱਚ ਬਲਿਊ ਟਿੱਕਾਂ ਦੇ ਵਿੱਚ ਇੰਨੀ ਕੁ ਪਾਵਰ ਹੈਗੀ ਆ ਤਾਂ ਤੁਸੀਂ ਗਵਰਨਮੈਂਟ ਕੋਲੋਂ ਜਸਟਿਸ ਮੰਗ ਸਕਦੇ ਹੋ। ਇੱਕ ਤੋਂ ਬਾਅਦ ਦੂਜੀ ਵਾਰੀ, ਦੂਜੇ ਤੋਂ ਬਾਅਦ ਤੀਜੇ ਦੀ ਵਾਰੀ, ਤੁਸੀਂ ਕੁਛ ਸੋਸ਼ਲ ਵੀ ਕਰ ਸਕਦੇ ਹੋ, ਚੰਗਾ ਵੀ ਕਰ ਸਕਦੇ ਹੋ। ਆਪਾਂ ਸਿਰਫ ਸੋਸ਼ਲ ਮੀਡੀਆ ਦੇ ਉੱਤੇ ਵੀਡੀਓਜ਼ ਬਣਾਉਂਦੇ ਹਾਂ, ਵੇਖਦੇ ਹਾਂ ਬਸ। ਵਿੱਕੀ ਮਿੱਡੂ ਖੇੜਾ ਨੂੰ ਗੋਲੀਆਂ ਵੱਜ ਗਈਆਂ, ਬਸ ਰੈਸਟ ਇਨ ਪੀਸ ਹੱਥ ਜੋੜ ਕੇ। ਉਸ ਤੋਂ ਬਾਅਦ ਉਹਨਾਂ ਦੀ ਪਾਰਟੀ ਵਾਲੇ ਕੈਂਡਲ ਮਾਰਚ ਕੱਢ ਦਿੰਦੇ ਆ, ਦੈਟਸ ਇਟ। ਉਸ ਤੋਂ ਬਾਅਦ ਕਬੱਡੀ ਪਲੇਅਰ ਨੂੰ ਗੋਲੀਆਂ ਮਾਰ ਕੇ ਚਲੇ ਜਾਂਦੇ ਆ, ਰੈਸਟ ਇਨ ਪੀਸ ਹੱਥ ਜੋੜ ਕੇ। ਜਸਟਿਸ ਦੀ ਮੰਗ ਕੌਣ ਕਰੂਗਾ? ਕਿੰਨੇ ਦਿਨ ਪਹਿਲਾਂ ਸਿੱਧੂ ਨੂੰ ਧਮਕੀਆਂ ਆ ਰਹੀਆਂ ਸੀਗੀਆਂ, ਹੁਣ ਮਨਕੀਰਤ ਨੂੰ ਧਮਕੀਆਂ ਆ ਰਹੀਆਂ ਨੇ। ਕਿੱਥੇ ਆ ਇੰਡਸਟਰੀ? ਕਿਉਂ ਨਹੀਂ ਖਲੋਂਦਾ ਕੋਈ ਕਿਸੇ ਵਾਸਤੇ? ਸਿਰਫ ਸਾਰਿਆਂ ਨੂੰ ਆਪਣੀ ਪਈ ਆ। ਅੱਜ ਜੇ ਤੁਸੀਂ ਵੀ ਮੇਰੇ ਵਾਂਗੂ ਉਸ ਮਾਂ ਨੂੰ ਦੇਖਿਆ ਹੁੰਦਾ, ਉਸ ਪਿਓ ਨੂੰ ਵੇਖਿਆ ਹੁੰਦਾ, ਤਾਂ ਤੁਹਾਡਾ ਵੀ ਇਹੀ ਹਾਲ ਹੋਣਾ ਸੀਗਾ ਜੋ ਮੈਂ ਗੱਲ ਕਰ ਰਹੀ ਹਾਂ ਸੋਸ਼ਲ ਮੀਡੀਆ ਦੇ ਉੱਤੇ ਆ ਕੇ। ਫਾਰਮੈਲਿਟੀਆਂ ਕਰਨੀਆਂ ਬੰਦ ਕਰੋ, ਹੱਥ ਜੋੜ ਕੇ ਰੈਸਟ ਇਨ ਪੀਸ ਕਹਿਣਾ। ਜੇ ਸੱਚੀ ਮੁੱਚੀ ਕਿਸੇ ਵਾਸਤੇ ਕਰਨਾ ਚਾਹੁੰਦੇ ਹੋ ਤੇ ਜਸਟਿਸ ਦੀ ਡਿਮਾਂਡ ਕਰੋ ਗਵਰਨਮੈਂਟ ਕੋਲੋਂ। ਡਿਮਾਂਡ ਕਰੋ ਕਿ ਇਹ ਜਿੰਨੇ ਗੈਂਗਸਟਰ ਗਰੁੱਪ ਆ ਇਹ ਖਤਮ ਹੋਣੇ ਚਾਹੀਦੇ ਆ, ਮਾਵਾਂ ਦੇ ਪੁੱਤ ਨਹੀਂ ਮਰਨੇ ਚਾਹੀਦੇ। ਕਦੀ ਇੱਕ ਨੂੰ ਧਮਕੀ ਦੇਣਾ, ਕਦੇ ਦੂਜੇ ਨੂੰ ਧਮਕੀ ਦੇਣਾ। ਆਪਾਂ ਕਿਹੜੇ ਦੇਸ਼ 'ਚ ਰਹਿ ਰਹੇ ਹਾਂ ਜਿੱਥੇ ਲਾਅ ਐਂਡ ਆਰਡਰ ਕੋਈ ਨਹੀਂ ਹੈਗਾ, ਜਿੱਥੇ AK-47 ਤੋਂ ਵੀ ਉੱਤੇ ਦੀਆਂ ਗੰਨਾਂ ਪੰਜਾਬ ਦੇ ਵਿੱਚ ਪਾਈਆਂ ਜਾਂਦੀਆਂ, ਇੰਟੈਲੀਜੈਂਸ CID ਕਿਤੇ ਨਹੀਂ ਹੈਗੀ? ਕੀ ਗੱਲ ਸਾਨੂੰ ਸਮਝ ਨਹੀਂ ਲੱਗਦੀ ਕਿ ਜੇਲ੍ਹਾਂ ਦੇ ਵਿੱਚੋਂ ਕਤਲ ਕਰਵਾਏ ਜਾਂਦੇ ਨੇ ਔਰ ਗਵਰਨਮੈਂਟ ਦੀ ਸ਼ਹਿਰ ਤੋਂ ਬਿਨਾਂ ਜੋ ਪੋਲੀਟਿਕਸ ਇਹ ਇਨਵੋਲਵ ਨਹੀਂ ਹੈਗੀ? ਕੀ ਆਪਾਂ ਇਹ ਲੋਕ ਕਹਿੰਦੇ ਹਾਂ? ਕਿੰਨੀਆਂ ਹੋਰ ਮਾਵਾਂ ਦੇ ਪੁੱਤ ਜਾਣਗੇ ਸਭ ਕੁਛ ਤੇ ਪਿੱਛੇ? ਮੈਨੂੰ ਆਪਣੀ ਜਾਨ ਦੀ ਪਰਵਾਹ ਨਹੀਂ, ਇਸ ਕਰਕੇ ਮੈਂ ਡਰਦੀ ਨਹੀਂ, ਇਸ ਕਰਕੇ ਮੈਂ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਲਾਈਵ ਆ ਕੇ ਇਹ ਗੱਲ ਕਹਿ ਰਹੀ ਹਾਂ। ਜੇ ਜਿਗਰਾ ਹੈਗਾ ਨਾ, ਜਸਟਿਸ ਦੀ ਡਿਮਾਂਡ ਕਰੋ। ਇੱਕ ਦੋਸਤ ਖੋਇਆ, ਦੂਜਾ ਨਹੀਂ ਖੋਣਾ ਚਾਹੁੰਦੇ ਅਸੀਂ। ਸ਼ਰੇਆਮ ਧਮਕੀਆਂ ਮਨਕੀਰਤ ਨੂੰ ਆ, ਹੁਣ ਫਿਰ ਕਿਸੇ ਹੋਰ ਦਾ ਨੰਬਰ ਲੱਗੂਗਾ? ਮੇਰੀ ਹੱਥ ਜੋੜ ਕੇ ਬੇਨਤੀ ਆ ਪੰਜਾਬ ਗਵਰਨਮੈਂਟ ਨੂੰ, ਪੰਜਾਬ ਦੇ ਲੋਕਾਂ ਨੂੰ, ਔਰ ਖਾਸ ਕਰਕੇ ਇਹ ਫੇਕ ਇੰਡਸਟਰੀ ਦੇ ਲੋਕਾਂ ਨੂੰ ਜਿਹੜੇ ਸਿਰਫ ਰੈਸਟ ਇਨ ਪੀਸ ਹੱਥ ਜੋੜ ਕੇ ਕਹਿ ਦਿੰਦੇ ਆ ਔਰ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਜਸਟਿਸ ਦੀ ਡਿਮਾਂਡ ਕਰੋ। ਅੱਜ ਉਹ ਮਾਂ ਦਾ ਪੁੱਤ ਗਿਆ, ਕੱਲ ਨੂੰ ਤੁਹਾਡੀ ਵੀ ਵਾਰੀ ਆ ਸਕਦੀ ਆ, ਤੁਹਾਡੀ ਵੀ ਮਾਂ ਹੋ ਸਕਦੀ ਆ। ਇਸ ਕਰਕੇ ਸੱਚ ਦਾ ਸਾਥ ਦੇਣਾ ਸਿੱਖੋ। ਮਾਵਾਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਨੇ, ਧੀਆਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਨੇ। ਮੈਂ ਸਿਰਫ ਇੱਕੋ ਇਹੀ ਗੱਲ ਕਹਿਣੀ ਸੀ, ਕਿਉਂਕਿ ਉਹ ਇੱਕ ਉੱਜੜਦਾ ਹੋਇਆ ਘਰ ਵੇਖ ਕੇ ਆਈ ਅੱਜ ਮੈਂ।
ਜੇ ਪੰਜਾਬ ਦੀ ਜਨਤਾ ਨੂੰ ਫਿਕਰ ਆ ਪੰਜਾਬ ਦੀ ਆਪਣੇ ਪੇਜਾਂ ਦੇ ਉੱਤੇ ਆਪਣੇ ਸੋਸ਼ਲ ਮੀਡੀਆ ਦਾ ਸਹੀ ਇਸਤੇਮਾਲ ਕਰੋ ਜਸਟਿਸ ਦੀ ਡਿਮਾਂਡ ਕਰੋ ਗਵਰਨਮੈਂਟ ਕੋਲੋਂ ਇਹ ਗੈਂਗਸਟਰਸ ਨੂੰ ਗੈਂਗਸਟਰਿਜ਼ਮ ਨੂੰ ਖਤਮ ਕਰਨ ਦੀ ਡਿਮਾਂਡ ਕਰੋ ਹੋਰ ਮਾਂ ਦੇ ਪੁੱਤ ਨਹੀਂ ਜਾਣੇ ਚਾਹੀਦੇ ਮੇਰੀ ਇਹੀ ਬੇਨਤੀ ਆ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੈਂ ਲਾਈਵ ਹੁਣੇ ਆਈ ਹਾਂ ਹੁਣੇ ਮੈਂ ਸਿੱਧੂ ਦੇ ਘਰੋਂ ਆਈ ਹਾਂ ਐਂਡ ਉਹਦੀ ਮਾਤਾ ਅਤੇ ਉਹਦੇ ਫਾਦਰ ਨੂੰ ਦੇਖਿਆ ਨਹੀਂ ਜਾਂਦਾ ਸੀਗਾ ਸੋ ਕੱਲ੍ਹ ਦਾ ਮੈਂ ਇਹੀ ਦੇਖਿਆ ਕਿ ਸਾਡੀ ਸਾਰੀ ਇੰਡਸਟਰੀ ਨੇ ਰੈਸਟ ਇਨ ਪੀਸ ਹੱਥ ਜੋੜ ਕੇ ਮਾਂ ਦਾ ਪੁੱਤ ਚਲਾ ਗਿਆ ਸਾਰਿਆਂ ਨੇ ਇਹ ਚੀਜ਼ ਪਾਈ ਹੈ ਆਪਣੇ ਸੋਸ਼ਲ ਕਿਸੇ ਨੇ ਵੀ ਇਹ ਨਹੀਂ ਪਾਇਆ ਜਾਂ ਇਹ ਨਹੀਂ ਕਿਹਾ ਵੀ ਉਹਦਾ ਕਤਲ ਹੋਇਆ ਆ ਅਤੇ ਉਹਦਾ ਇਨਸਾਫ ਚਾਹੀਦਾ ਆ ਇਹ ਸਾਡੀ ਇੰਡਸਟਰੀ ਆ ਜੇ ਆਪਾਂ ਕਿਸੇ ਦੇ ਦੁੱਖ ਦੇ ਟਾਈਮ ਉਹ ਮਾਂ ਪਿਓ ਦਾ ਇਕੱਲਾ ਪੁੱਤ ਸੀਗਾ ਜਿਹੜਾ ਚਲੇ ਗਿਆ ਉਹ ਮਾਂ ਅੱਜ ਰੋਂਦੀ ਕਰਲਾਉਂਦੀ ਸੀਗੀ ਦੇਖੀ ਨਹੀਂ ਜਾਂਦੀ ਸੀਗੀ ਔਰ ਅੱਜ ਵੀ ਉਹਨੇ ਇਹੀ ਕਿਹਾ ਕਿ ਕਿਸੇ ਵੀ ਤਰੀਕੇ ਦੇ ਨਾਲ ਇਹ ਜੋ ਦੋ ਗੈਂਗਸਟਰ ਗਰੁੱਪ ਨੇ ਆਪਸ ਵਿੱਚ ਸਮਝੌਤਾ ਕਰ ਲੈਣ ਕਿਸੇ ਹੋਰ ਮਾਂ ਦਾ ਪੁੱਤ ਨਾ ਜਾਵੇ ਇੰਨਾ ਜਿਗਰਾ ਸੀਗਾ ਉਸ ਮਾਂ ਦੇ ਵਿੱਚ ਉਹਨੇ ਆਹ ਗੱਲ ਕਹੀ ਉੱਤੇ ਖਲੋਤੇ ਉਸਦੇ ਫਾਦਰ ਨੇ ਕਿਹਾ ਕਿ ਇਸ ਤੋਂ ਚੰਗਾ ਮੈਂ ਮਜ਼ਦੂਰ ਹੀ ਰਹਿੰਦਾ ਮੈਂ ਕਦੀ ਵੀ ਨਹੀਂ ਚਾਹੁੰਦਾ ਸੀਗਾ ਕਿ ਮੇਰਾ ਮਤਲਬ ਇਸ ਵੇਲੇ ਮੈਨੂੰ ਆਪਣੇ ਪੁੱਤ ਨੂੰ ਉਹਦੀ ਡੈੱਡ ਬੋਡੀ ਨੂੰ ਐਵੇਂ ਦੇਖਣਾ ਪਊਗਾ ਉਹਨਾਂ ਦਾ ਕਹਿਣਾ ਸੀਗਾ ਕਿ ਕਦੀ ਇਹ ਵੇਖ ਕੇ ਮੈਨੂੰ ਇਹ ਲੱਗਦਾ ਕਿ ਕਿਸੇ ਦਾ ਪੁੱਤ ਵੀ ਇੰਨੀ ਤਰੱਕੀ ਨਾ ਕਰੇ ਕਿ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਆ ਜਾਏ ਕਿ ਭਰੀ ਜਵਾਨੀ ਦੇ ਵਿੱਚ ਮਾਂ ਪਿਓ ਨੂੰ ਉਹਦਾ ਅੰਤਿਮ ਸੰਸਕਾਰ ਕਰਨਾ ਪੈ ਜਾਏ ਅੱਜ ਉਹਦੇ ਮਾਂ ਪਿਓ ਨੂੰ ਨਹੀਂ ਦੇਖਿਆ ਜਾਂਦਾ ਸੀਗਾ ਪਰ ਮੇਰੀ ਇੱਕ ਹੱਥ ਜੋੜ ਕੇ ਬੇਨਤੀ ਆ ਪੰਜਾਬ ਦੀ ਜਨਤਾ ਕੋਲੋਂ ਪੰਜਾਬ ਦੇ ਸੋ ਕਾਲਡ ਆਰਟਿਸਟਾਂ ਕੋਲੋਂ ਕਿ ਤੁਸੀਂ ਜਿਹੜਾ ਤੁਸੀਂ ਫੋਟੋਆਂ ਪਾ ਕੇ ਹੱਥ ਜੋੜ ਕੇ ਰੈਸਟ ਇਨ ਪੀਸ ਲਿਖ ਦਿੰਦੇ ਹੋ ਇਸ ਤੋਂ ਚੰਗਾ ਜਸਟਿਸ ਮੰਗੋ ਜੇ ਤੁਹਾਡੀ ਆਵਾਜ਼ ਦੇ ਵਿੱਚ ਅਤੇ ਤੁਹਾਡੇ ਪੇਜਾਂ ਦੇ ਵਿੱਚ ਬਲਿਊ ਟਿੱਕਾਂ ਦੇ ਵਿੱਚ ਇੰਨੀ ਕੁ ਪਾਵਰ ਹੈਗੀ ਆ ਤਾਂ ਤੁਸੀਂ ਗਵਰਨਮੈਂਟ ਕੋਲੋਂ ਜਸਟਿਸ ਮੰਗ ਸਕਦੇ ਹੋ ਇੱਕ ਤੋਂ ਬਾਅਦ ਦੂਜੀ ਵਾਰੀ ਦੂਜੇ ਤੋਂ ਬਾਅਦ ਤੀਜੇ ਦੀ ਵਾਰੀ ਤੁਸੀਂ ਕੁਛ ਸੋਸ਼ਲ ਵੀ ਕਰ ਸਕਦੇ ਹੋ ਚੰਗਾ ਵੀ ਕਰ ਸਕਦੇ ਹੋ ਆਪਾਂ ਸਿਰਫ ਸੋਸ਼ਲ ਮੀਡੀਆ ਦੇ ਉੱਤੇ ਵੀਡੀਓਜ਼ ਬਣਾਉਂਦੇ ਹਾਂ ਵੇਖਦੇ ਹਾਂ ਬਸ ਵਿੱਕੀ ਮਿੱਡੂ ਖੇੜਾ ਨੂੰ ਗੋਲੀਆਂ ਵੱਜ ਗਈਆਂ ਬਸ ਰੈਸਟ ਇਨ ਪੀਸ ਹੱਥ ਜੋੜ ਕੇ ਉਸ ਤੋਂ ਬਾਅਦ ਉਹਨਾਂ ਦੀ ਪਾਰਟੀ ਵਾਲੇ ਕੈਂਡਲ ਮਾਰਚ ਕੱਢ ਦਿੰਦੇ ਆ ਦੈਟਸ ਇਟ ਉਸ ਤੋਂ ਬਾਅਦ ਕਬੱਡੀ ਪਲੇਅਰ ਨੂੰ ਗੋਲੀਆਂ ਮਾਰ ਕੇ ਚਲੇ ਜਾਂਦੇ ਆ ਰੈਸਟ ਇਨ ਪੀਸ ਹੱਥ ਜੋੜ ਕੇ ਜਸਟਿਸ ਦੀ ਮੰਗ ਕੌਣ ਕਰੂਗਾ ਕਿੰਨੇ ਦਿਨ ਪਹਿਲਾਂ ਸਿੱਧੂ ਨੂੰ ਧਮਕੀਆਂ ਆ ਰਹੀਆਂ ਸੀਗੀਆਂ ਹੁਣ ਮਨਕੀਰਤ ਨੂੰ ਧਮਕੀਆਂ ਆ ਰਹੀਆਂ ਨੇ ਕਿੱਥੇ ਆ ਇੰਡਸਟਰੀ ਕਿਉਂ ਨਹੀਂ ਖਲੋਂਦਾ ਕੋਈ ਕਿਸੇ ਵਾਸਤੇ ਸਿਰਫ ਸਾਰਿਆਂ ਨੂੰ ਆਪਣੀ ਪਈ ਆ ਅੱਜ ਜੇ ਤੁਸੀਂ ਵੀ ਮੇਰੇ ਵਾਂਗੂ ਉਸ ਮਾਂ ਨੂੰ ਦੇਖਿਆ ਹੁੰਦਾ ਉਸ ਪਿਓ ਨੂੰ ਵੇਖਿਆ ਹੁੰਦਾ ਤਾਂ ਤੁਹਾਡਾ ਵੀ ਇਹੀ ਹਾਲ ਹੋਣਾ ਸੀਗਾ ਜੋ ਮੈਂ ਗੱਲ ਕਰ ਰਹੀ ਹਾਂ ਸੋਸ਼ਲ ਮੀਡੀਆ ਦੇ ਉੱਤੇ ਆ ਕੇ ਫਾਰਮੈਲਟੀਆਂ ਕਰਨੀਆਂ ਬੰਦ ਕਰੋ ਹੱਥ ਜੋੜ ਕੇ ਰੈਸਟ ਇਨ ਪੀਸ ਕਹਿਣਾ ਜੇ ਸੱਚੀ ਮੁੱਚੀ ਕਿਸੇ ਵਾਸਤੇ ਕਰਨਾ ਚਾਹੁੰਦੇ ਹੋ ਤੇ ਜਸਟਿਸ ਦੀ ਡਿਮਾਂਡ ਕਰੋ ਗਵਰਨਮੈਂਟ ਕੋਲੋਂ ਡਿਮਾਂਡ ਕਰੋ ਕਿ ਇਹ ਜਿੰਨੇ ਗੈਂਗਸਟਰ ਗਰੁੱਪ ਆ ਇਹ ਖਤਮ ਹੋਣੇ ਚਾਹੀਦੇ ਆ ਮਾਵਾਂ ਦੇ ਪੁੱਤ ਨਹੀਂ ਮਰਨੇ ਚਾਹੀਦੇ ਕਦੀ ਇੱਕ ਨੂੰ ਧਮਕੀ ਦੇਣਾ ਕਦੇ ਦੂਜੇ ਨੂੰ ਧਮਕੀ ਦੇਣਾ ਆਪਾਂ ਕਿਹੜੇ ਦੇਸ਼ 'ਚ ਰਹਿ ਰਹੇ ਹਾਂ ਜਿੱਥੇ ਲਾਅ ਐਂਡ ਆਰਡਰ ਕੋਈ ਨਹੀਂ ਹੈਗਾ ਜਿੱਥੇ AK-47 ਤੋਂ ਵੀ ਉੱਤੇ ਦੀਆਂ ਗੰਨਾਂ ਪੰਜਾਬ ਦੇ ਵਿੱਚ ਪਾਈਆਂ ਜਾਂਦੀਆਂ ਇੰਟੈਲੀਜੈਂਸ ਸੀ ਆਈ ਡੀ ਕਿਤੇ ਨਹੀਂ ਹੈਗੀ
ਕੀ ਗੱਲ ਸਾਨੂੰ ਸਮਝ ਨਹੀਂ ਲੱਗਦੀ ਕਿ ਜੇਲ੍ਹਾਂ ਦੇ ਵਿੱਚੋਂ ਕਤਲ ਕਰਵਾਏ ਜਾਂਦੇ ਨੇ ਔਰ ਗਵਰਨਮੈਂਟ ਦੀ ਸ਼ਹਿਰ ਤੋਂ ਬਿਨਾਂ ਜਾਂ ਪੋਲੀਟਿਕਸ ਇਹ 'ਚ ਇਨਵੋਲਵ ਨਹੀਂ ਹੈਗੀ ਕਿ ਆਪਾਂ ਇਹ ਲੋਕ ਕੀ ਆਉਂਦੇ ਹਾਂ ਕਿੰਨੀਆਂ ਹੋਰ ਮਾਵਾਂ ਦੇ ਪੁੱਤ ਜਾਣਗੇ ਸਭ ਕੁਛ ਤੇ ਪਿੱਛੇ ਮੈਨੂੰ ਆਪਣੀ ਜਾਨ ਦੀ ਪਰਵਾਹ ਨਹੀਂ ਇਸ ਕਰਕੇ ਮੈਂ ਡਰਦੀ ਨਹੀਂ ਇਸ ਕਰਕੇ ਮੈਂ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਲਾਈਵ ਆ ਕੇ ਇਹ ਗੱਲ ਕਹਿ ਰਹੀ ਹਾਂ ਜੇ ਜਿਗਰਾ ਹੈਗਾ ਨਾ ਜਸਟਿਸ ਦੀ ਡਿਮਾਂਡ ਕਰੋ ਇੱਕ ਇੱਕ ਦੋਸਤ ਖੋਇਆ ਦੂਜਾ ਨਹੀਂ ਖੋਣਾ ਚਾਹੁੰਦੇ ਅਸੀਂ ਸ਼ਰੇਆਮ ਧਮਕੀਆਂ ਮਨਕੀਰਤ ਨੂੰ ਆਉਣ ਫਿਰ ਕਿਸੇ ਹੋਰ ਦਾ ਨੰਬਰ ਲੱਗੂਗਾ ਮੇਰੀ ਹੱਥ ਜੋੜ ਕੇ ਬੇਨਤੀ ਆ ਪੰਜਾਬ ਗਵਰਨਮੈਂਟ ਨੂੰ ਪੰਜਾਬ ਦੇ ਲੋਕਾਂ ਨੂੰ ਔਰ ਖਾਸ ਕਰਕੇ ਇਹ ਫੇਕ ਇੰਡਸਟਰੀ ਦੇ ਲੋਕਾਂ ਨੂੰ ਜਿਹੜੇ ਸਿਰਫ ਰੈਸਟ ਇਨ ਪੀਸ ਹੱਥ ਜੋੜ ਕੇ ਕਹਿ ਦਿੰਦੇ ਔਰ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਜਸਟਿਸ ਦੀ ਡਿਮਾਂਡ ਕਰੋ ਅੱਜ ਉਹ ਮਾਂ ਦਾ ਪੁੱਤ ਗਿਆ ਕੱਲ੍ਹ ਨੂੰ ਤੁਹਾਡੀ ਵੀ ਵਾਰੀ ਆ ਸਕਦੀ ਆ ਤੁਹਾਡੀ ਵੀ ਮਾਂ ਹੋ ਸਕਦੀ ਆ ਇਸ ਕਰਕੇ ਸੱਚ ਦਾ ਸਾਥ ਦੇਣਾ ਸਿੱਖੋ ਮਾਵਾਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਨੇ ਧੀਆਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਨੇ ਮੈਂ ਸਿਰਫ ਇੱਕੋ ਇਹੀ ਗੱਲ ਕਹਿਣੀ ਸੀ ਕਿਉਂਕਿ ਉਹ ਇੱਕ ਉੱਜੜਦਾ ਹੋਇਆ ਘਰ ਵੇਖ ਕੇ ਆਈ ਅੱਜ ਮੈਂ ਜੇ ਪੰਜਾਬ ਦੀ ਜਨਤਾ ਨੂੰ ਫਿਕਰ ਆ ਪੰਜਾਬ ਦੀ ਆਪਣੇ ਪੇਜਾਂ ਦੇ ਉੱਤੇ ਆਪਣੇ ਸੋਸ਼ਲ ਮੀਡੀਆ ਦਾ ਸਹੀ ਇਸਤੇਮਾਲ ਕਰੋ ਜਸਟਿਸ ਦੀ ਡਿਮਾਂਡ ਕਰੋ ਗਵਰਨਮੈਂਟ ਕੋਲੋ ਇਹ ਗੈਂਗਸਟਰਸ ਨੂੰ ਗੈਂਗਸਟਰਿਜ਼ਮ ਨੂੰ ਖਤਮ ਕਰਨ ਦੀ ਡਿਮਾਂਡ ਕਰੋ ਹੋਰ ਮਾਂ ਦੇ ਪੁੱਤ ਨਹੀਂ ਜਾਣੇ ਚਾਹੀਦੇ ਮੇਰੀ ਇਹੀ ਬੇਨਤੀ ਆ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੈਂ ਲਾਈਵ ਹੁਣੇ ਆਈ ਹਾਂ ਹੁਣੇ ਮੈਂ ਸਿੱਧੂ ਦੇ ਘਰੋਂ ਆਈ ਹਾਂ ਐਂਡ ਉਹਦੀ ਮਾਤਾ ਅਤੇ ਉਹਦੇ ਫਾਦਰ ਨੂੰ ਦੇਖਿਆ ਨਹੀਂ ਜਾਂਦਾ ਸੀਗਾ ਸੋ ਕੱਲ੍ਹ ਦਾ ਮੈਂ ਇਹੀ ਦੇਖਿਆ ਕਿ ਸਾਡੀ ਸਾਰੀ ਇੰਡਸਟਰੀ ਨੇ ਰੈਸਟ ਇਨ ਪੀਸ ਹੱਥ ਜੋੜ ਕੇ ਮਾਂ ਦਾ ਪੁੱਤ ਚਲਾ ਗਿਆ ਸਾਰਿਆਂ ਨੇ ਇਹ ਚੀਜ਼ ਪਾਈ ਹੈ ਆਪਣੇ ਸੋਸ਼ਲ ਕਿਸੇ ਨੇ ਵੀ ਇਹ ਨਹੀਂ ਪਾਇਆ ਜਾਂ ਇਹ ਨਹੀਂ ਕਿਹਾ ਵੀ ਉਹਦਾ ਕਤਲ ਹੋਇਆ ਆ ਅਤੇ ਉਹਦਾ ਇਨਸਾਫ ਚਾਹੀਦਾ ਆ ਇਹ ਸਾਡੀ ਇੰਡਸਟਰੀ ਆ ਜੇ ਆਪਾਂ ਕਿਸੇ ਦੇ ਦੁੱਖ ਦੇ ਟਾਈਮ ਉਹ ਮਾਂ ਪਿਓ ਦਾ ਇਕੱਲਾ ਪੁੱਤ ਸੀਗਾ ਜਿਹੜਾ ਚਲੇ ਗਿਆ ਉਹ ਮਾਂ ਅੱਜ ਰੋਂਦੀ ਕਰਲਾਉਂਦੀ ਸੀਗੀ ਦੇਖੀ ਨਹੀਂ ਜਾਂਦੀ ਸੀਗੀ ਔਰ ਅੱਜ ਵੀ ਉਹਨੇ ਇਹੀ ਕਿਹਾ ਕਿ ਕਿਸੇ ਵੀ ਤਰੀਕੇ ਦੇ ਨਾਲ ਇਹ ਜੋ ਦੋ ਗੈਂਗਸਟਰ ਗਰੁੱਪ ਨੇ ਆਪਸ ਵਿੱਚ ਸਮਝੌਤਾ ਕਰ ਲੈਣ ਕਿਸੇ ਹੋਰ ਮਾਂ ਦਾ ਪੁੱਤ ਨਾ ਜਾਵੇ ਇੰਨਾ ਜਿਗਰਾ ਸੀਗਾ ਉਸ ਮਾਂ ਦੇ ਵਿੱਚ ਉਹਨੇ ਆਹ ਗੱਲ ਕਹੀ ਉੱਤੇ ਖਲੋਤੇ ਉਸਦੇ ਫਾਦਰ ਨੇ ਕਿਹਾ ਕਿ ਇਸ ਤੋਂ ਚੰਗਾ ਮੈਂ ਮਜ਼ਦੂਰ ਹੀ ਰਹਿੰਦਾ ਮੈਂ ਕਦੀ ਵੀ ਨਹੀਂ ਚਾਹੁੰਦਾ ਸੀਗਾ ਕਿ ਮੇਰਾ ਮਤਲਬ ਇਸ ਵੇਲੇ ਮੈਨੂੰ ਆਪਣੇ ਆਪਣੇ ਪੁੱਤ ਨੂੰ ਉਹਦੀ ਡੈਡ ਬੋਡੀ ਨੂੰ ਐਵੇਂ ਦੇਖਣਾ ਪਊਗਾ ਉਹਨਾਂ ਦਾ ਕਹਿਣਾ ਸੀਗਾ ਕਿ ਕਦੀ ਇਹ ਵੇਖ ਕੇ ਮੈਨੂੰ ਇਹ ਲੱਗਦਾ ਕਿ ਕਿਸੇ ਦਾ ਪੁੱਤ ਵੀ ਇੰਨੀ ਤਰੱਕੀ ਨਾ ਕਰੇ ਕਿ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਆ ਜਾਏ ਕਿ ਭਰੀ ਜਵਾਨੀ ਦੇ ਵਿੱਚ ਮਾਂ ਪਿਓ ਨੂੰ ਉਹਦਾ ਅੰਤਿਮ ਸੰਸਕਾਰ ਕਰਨਾ ਪੈ ਜਾਏ ਅੱਜ ਉਹਦੇ ਮਾਂ ਪਿਓ ਨੂੰ ਨਹੀਂ ਦੇਖਿਆ ਜਾਂਦਾ ਸੀਗਾ ਪਰ ਮੇਰੀ ਇੱਕ ਹੱਥ ਜੋੜ ਕੇ ਬੇਨਤੀ ਆ ਪੰਜਾਬ ਦੀ ਜਨਤਾ ਕੋਲੋਂ ਪੰਜਾਬ ਦੇ ਸੋ ਕਾਲਡ ਆਰਟਿਸਟਾਂ ਕੋਲੋਂ ਕਿ ਤੁਸੀਂ ਜਿਹੜਾ ਤੁਸੀਂ ਫੋਟੋਆਂ ਪਾ ਕੇ ਹੱਥ ਜੋੜ ਕੇ ਰੈਸਟ ਇਨ ਪੀਸ ਲਿਖ ਦਿੰਦੇ ਹੋ ਇਸ ਤੋਂ ਚੰਗਾ ਜਸਟਿਸ ਮੰਗੋ ਜੇ ਤੁਹਾਡੀ ਆਵਾਜ਼ ਦੇ ਵਿੱਚ ਅਤੇ ਤੁਹਾਡੇ ਪੇਜਾਂ ਦੇ ਵਿੱਚ ਬਲਿਊ ਟਿੱਕਾਂ ਦੇ ਵਿੱਚ ਇੰਨੀ ਕੁ ਪਾਵਰ ਹੈਗੀ ਆ ਤਾਂ ਤੁਸੀਂ ਗਵਰਨਮੈਂਟ ਕੋਲੋਂ ਜਸਟਿਸ ਮੰਗ ਸਕਦੇ ਹੋ ਇੱਕ ਤੋਂ ਬਾਅਦ ਦੂਜੀ ਵਾਰੀ ਦੂਜੇ ਤੋਂ ਬਾਅਦ ਤੀਜੇ ਦੀ ਵਾਰੀ
ਤੁਸੀਂ ਕੁਛ ਸੋਸ਼ਲ ਵੀ ਕਰ ਸਕਦੇ ਹੋ, ਚੰਗਾ ਵੀ ਕਰ ਸਕਦੇ ਹੋ। ਆਪਾਂ ਸਿਰਫ ਸੋਸ਼ਲ ਮੀਡੀਆ ਦੇ ਉੱਤੇ ਵੀਡੀਓਜ਼ ਬਣਾਉਂਦੇ ਹਾਂ, ਵੇਖਦੇ ਹਾਂ ਬਸ। ਵਿੱਕੀ ਮਿੱਡੂ ਖੇੜਾ ਨੂੰ ਗੋਲੀਆਂ ਵੱਜ ਗਈਆਂ, ਬਸ ਰੈਸਟ ਇਨ ਪੀਸ ਹੱਥ ਜੋੜ ਕੇ। ਉਸ ਤੋਂ ਬਾਅਦ ਉਹਨਾਂ ਦੀ ਪਾਰਟੀ ਵਾਲੇ ਕੈਂਡਲ ਮਾਰਚ ਕਰ ਦਿੰਦੇ ਆ, ਦੈਟਸ ਇਟ। ਉਸ ਤੋਂ ਬਾਅਦ ਕਬੱਡੀ ਪਲੇਅਰ ਨੂੰ ਗੋਲੀਆਂ ਮਾਰ ਕੇ ਚਲੇ ਜਾਂਦੇ ਆ, ਰੈਸਟ ਇਨ ਪੀਸ ਹੱਥ ਜੋੜ ਕੇ। ਜਸਟਿਸ ਦੀ ਮੰਗ ਕੌਣ ਕਰੂਗਾ? ਕਿੰਨੇ ਦਿਨ ਪਹਿਲਾਂ ਸਿੱਧੂ ਨੂੰ ਧਮਕੀਆਂ ਆ ਰਹੀਆਂ ਸੀਗੀਆਂ, ਹੁਣ ਮਨਕੀਰਤ ਨੂੰ ਧਮਕੀ ਆ ਰਹੀਆਂ ਨੇ। ਕਿੱਥੇ ਹੈ ਇੰਡਸਟਰੀ? ਕਿਉਂ ਨਹੀਂ ਖਲੋਂਦਾ ਕੋਈ ਕਿਸੇ ਵਾਸਤੇ? ਸਿਰਫ ਸਾਰਿਆਂ ਨੂੰ ਆਪਣੀ ਪਈ ਆ। ਅੱਜ ਜੇ ਤੁਸੀਂ ਵੀ ਮੇਰੇ ਵਾਂਗੂ ਉਸ ਮਾਂ ਨੂੰ ਦੇਖਿਆ ਹੁੰਦਾ, ਉਸ ਪਿਓ ਨੂੰ ਵੇਖਿਆ ਹੁੰਦਾ, ਤੇ ਤੁਹਾਡਾ ਵੀ ਇਹੀ ਹਾਲ ਹੋਣਾ ਸੀਗਾ ਜੋ ਮੈਂ ਗੱਲ ਕਰ ਰਹੀ ਹਾਂ ਸੋਸ਼ਲ ਮੀਡੀਆ ਦੇ ਉੱਤੇ ਆ ਕੇ। ਫਾਰਮੈਲਿਟੀਆਂ ਕਰਨੀਆਂ ਬੰਦ ਕਰੋ, ਹੱਥ ਜੋੜ ਕੇ ਰੈਸਟ ਇਨ ਪੀਸ ਕਹਿਣਾ। ਜੇ ਸੱਚੀ ਮੁੱਚੀ ਕਿਸੇ ਵਾਸਤੇ ਕਰਨਾ ਚਾਹੁੰਦੇ ਹੋ ਤੇ ਜਸਟਿਸ ਦੀ ਡਿਮਾਂਡ ਕਰੋ ਗਵਰਨਮੈਂਟ ਕੋਲੋਂ। ਡਿਮਾਂਡ ਕਰੋ ਕਿ ਇਹ ਜਿੰਨੇ ਗੈਂਗਸਟਰ ਗਰੁੱਪ ਆ ਇਹ ਖਤਮ ਹੋਣੇ ਚਾਹੀਦੇ ਆ, ਮਾਵਾਂ ਦੇ ਪੁੱਤ ਨਹੀਂ ਮਰਨੇ ਚਾਹੀਦੇ। ਕਦੀ ਇੱਕ ਨੂੰ ਧਮਕੀ ਦੇਣਾ, ਕਦੇ ਦੂਜੇ ਨੂੰ ਧਮਕੀ ਦੇਣਾ। ਆਪਾਂ ਕਿਹੜੇ ਦੇਸ਼ 'ਚ ਰਹਿ ਰਹੇ ਹਾਂ ਜਿੱਥੇ ਲਾਅ ਐਂਡ ਆਰਡਰ ਕੋਈ ਨਹੀਂ ਹੈਗਾ, ਜਿੱਥੇ AK-47 ਤੋਂ ਵੀ ਉੱਤੇ ਦੀਆਂ ਗੰਨਾਂ ਪੰਜਾਬ ਦੇ ਵਿੱਚ ਪਾਈਆਂ ਜਾਂਦੀਆਂ, ਇੰਟੈਲੀਜੈਂਸ CID ਕਿਤੇ ਨਹੀਂ ਹੈਗੀ? ਕੀ ਗੱਲ ਸਾਨੂੰ ਸਮਝ ਨਹੀਂ ਲੱਗਦੀ ਕਿ ਜੇਲ੍ਹਾਂ ਦੇ ਵਿੱਚੋਂ ਕਤਲ ਕਰਵਾਏ ਜਾਂਦੇ ਨੇ ਔਰ ਗਵਰਨਮੈਂਟ ਦੀ ਸ਼ਹਿਰ ਤੋਂ ਬਿਨਾਂ ਜਾਂ ਪੋਲੀਟਿਕਸ ਇਹ 'ਚ ਇਨਵੋਲਵ ਨਹੀਂ ਹੈਗੀ? ਕੀ ਆਪਾਂ ਇਹ ਲੋਕ ਕਹਿੰਦੇ ਹਾਂ? ਕਿੰਨੀਆਂ ਹੋਰ ਮਾਵਾਂ ਦੇ ਪੁੱਤ ਜਾਣਗੇ ਸਭ ਕੁਛ ਤੇ ਪਿੱਛੇ? ਮੈਨੂੰ ਆਪਣੀ ਜਾਨ ਦੀ ਪਰਵਾਹ ਨਹੀਂ, ਇਸ ਕਰਕੇ ਮੈਂ ਡਰਦੀ ਨਹੀਂ, ਇਸ ਕਰਕੇ ਮੈਂ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਲਾਈਵ ਆ ਕੇ ਇਹ ਗੱਲ ਕਹਿ ਰਹੀ ਹਾਂ। ਜੇ ਜਿਗਰਾ ਹੈਗਾ ਨਾ, ਜਸਟਿਸ ਦੀ ਡਿਮਾਂਡ ਕਰੋ। ਇੱਕ ਦੋਸਤ ਖੋਇਆ, ਦੂਜਾ ਨਹੀਂ ਖੋਣਾ ਚਾਹੁੰਦੇ ਅਸੀਂ। ਸ਼ਰੇਆਮ ਧਮਕੀਆਂ ਮਨਕੀਰਤ ਨੂੰ ਆ, ਹੁਣ ਫਿਰ ਕਿਸੇ ਹੋਰ ਦਾ ਨੰਬਰ ਲੱਗੂਗਾ? ਮੇਰੀ ਹੱਥ ਜੋੜ ਕੇ ਬੇਨਤੀ ਆ ਪੰਜਾਬ ਗਵਰਨਮੈਂਟ ਨੂੰ, ਪੰਜਾਬ ਦੇ ਲੋਕਾਂ ਨੂੰ, ਔਰ ਖਾਸ ਕਰਕੇ ਇਹ ਫੇਕ ਇੰਡਸਟਰੀ ਦੇ ਲੋਕਾਂ ਨੂੰ ਜਿਹੜੇ ਸਿਰਫ ਰੈਸਟ ਇਨ ਪੀਸ ਹੱਥ ਜੋੜ ਕੇ ਕਹਿ ਦਿੰਦੇ ਆ ਔਰ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਜਸਟਿਸ ਦੀ ਡਿਮਾਂਡ ਕਰੋ। ਅੱਜ ਉਹ ਮਾਂ ਦਾ ਪੁੱਤ ਗਿਆ, ਕੱਲ ਨੂੰ ਤੁਹਾਡੀ ਵੀ ਵਾਰੀ ਆ ਸਕਦੀ ਆ, ਤੁਹਾਡੀ ਵੀ ਮਾਂ ਹੋ ਸਕਦੀ ਆ। ਇਸ ਕਰਕੇ ਸੱਚ ਦਾ ਸਾਥ ਦੇਣਾ ਸਿੱਖੋ। ਮਾਵਾਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਨੇ, ਧੀਆਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਨੇ। ਮੈਂ ਸਿਰਫ ਇੱਕੋ ਇਹੀ ਗੱਲ ਕਹਿਣੀ ਸੀ ਕਿਉਂਕਿ ਉਹ ਇੱਕ ਉੱਜੜਦਾ ਹੋਇਆ ਘਰ ਵੇਖ ਕੇ ਆਈ ਅੱਜ ਮੈਂ। ਜੇ ਪੰਜਾਬ ਦੀ ਜਨਤਾ ਨੂੰ ਫਿਕਰ ਆ ਪੰਜਾਬ ਦੀ, ਆਪਣੇ ਪੇਜਾਂ ਦੇ ਉੱਤੇ ਆਪਣੇ ਸੋਸ਼ਲ ਮੀਡੀਆ ਦਾ ਸਹੀ ਇਸਤੇਮਾਲ ਕਰੋ। ਜਸਟਿਸ ਦੀ ਡਿਮਾਂਡ ਕਰੋ ਗਵਰਨਮੈਂਟ ਕੋਲੋਂ। ਇਹ ਗੈਂਗਸਟਰਸ ਨੂੰ, ਗੈਂਗਸਟਰਿਜ਼ਮ ਨੂੰ ਖਤਮ ਕਰਨ ਦੀ ਡਿਮਾਂਡ ਕਰੋ। ਹੋਰ ਮਾਂ ਦੇ ਪੁੱਤ ਨਹੀਂ ਜਾਣੇ ਚਾਹੀਦੇ, ਮੇਰੀ ਇਹੀ ਬੇਨਤੀ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਲਾਈਵ ਹੁਣੇ ਆਈ ਹਾਂ, ਹੁਣੇ ਮੈਂ ਸਿੱਧੂ ਦੇ ਘਰੋਂ ਆਈ ਹਾਂ ਐਂਡ ਉਹਦੀ ਮਾਤਾ ਅਤੇ ਉਹਦੇ ਫਾਦਰ ਨੂੰ ਦੇਖਿਆ ਨਹੀਂ ਜਾਂਦਾ ਸੀਗਾ। ਸੋ ਕੱਲ੍ਹ ਦਾ ਮੈਂ ਇਹੀ ਦੇਖਿਆ ਕਿ ਸਾਡੀ ਸਾਰੀ ਇੰਡਸਟਰੀ ਨੇ ਰੈਸਟ ਇਨ ਪੀਸ ਹੱਥ ਜੋੜ ਕੇ ਮਾਂ ਦਾ ਪੁੱਤ ਚਲਾ ਗਿਆ। ਸਾਰਿਆਂ ਨੇ ਇਹ ਚੀਜ਼ ਪਾਈ ਹੈ ਆਪਣੇ ਸੋਸ਼ਲ, ਕਿਸੇ ਨੇ ਵੀ ਇਹ ਨਹੀਂ ਪਾਇਆ ਜਾਂ ਇਹ ਨਹੀਂ ਕਿਹਾ ਵੀ ਉਹਦਾ ਕਤਲ ਹੋਇਆ ਆ ਅਤੇ ਉਹਦਾ ਇਨਸਾਫ ਚਾਹੀਦਾ ਆ।
ਇਹ ਸਾਡੀ ਇੰਡਸਟਰੀ ਆ। ਜੇ ਆਪਾਂ ਕਿਸੇ ਦੇ ਦੁੱਖ ਦੇ ਟਾਈਮ, ਉਹ ਮਾਂ ਪਿਓ ਦਾ ਇਕੱਲਾ ਪੁੱਤ ਸੀਗਾ ਜਿਹੜਾ ਚਲੇ ਗਿਆ, ਉਹ ਮਾਂ ਅੱਜ ਰੋਂਦੀ ਕਰਲਾਉਂਦੀ ਸੀਗੀ, ਦੇਖੀ ਨਹੀਂ ਜਾਂਦੀ ਸੀਗੀ। ਔਰ ਅੱਜ ਵੀ ਉਹਨੇ ਇਹੀ ਕਿਹਾ ਕਿ ਕਿਸੇ ਵੀ ਤਰੀਕੇ ਦੇ ਨਾਲ ਇਹ ਜੋ ਦੋ ਗੈਂਗਸਟਰ ਗਰੁੱਪ ਨੇ ਆਪਸ ਵਿੱਚ ਸਮਝੌਤਾ ਕਰ ਲੈਣ, ਕਿਸੇ ਹੋਰ ਮਾਂ ਦਾ ਪੁੱਤ ਨਾ ਜਾਵੇ। ਇੰਨਾ ਜਿਗਰਾ ਸੀਗਾ ਉਸ ਮਾਂ ਦੇ ਵਿੱਚ, ਉਹਨੇ ਆਹ ਗੱਲ ਕਹੀ ਉੱਤੇ ਖਲੋਤੇ। ਉਸਦੇ ਫਾਦਰ ਨੇ ਕਿਹਾ ਕਿ ਇਸ ਤੋਂ ਚੰਗਾ ਮੈਂ ਮਜ਼ਦੂਰ ਹੀ ਰਹਿੰਦਾ, ਮੈਂ ਕਦੀ ਵੀ ਨਹੀਂ ਚਾਹੁੰਦਾ ਸੀਗਾ ਕਿ ਮੇਰਾ, ਮਤਲਬ ਇਸ ਵੇਲੇ ਮੈਨੂੰ ਆਪਣੇ ਆਪਣੇ ਪੁੱਤ ਨੂੰ ਉਹਦੀ ਡੈੱਡ ਬੋਡੀ ਨੂੰ ਐਵੇਂ ਦੇਖਣਾ ਪਊਗਾ। ਉਹਨਾਂ ਦਾ ਕਹਿਣਾ ਸੀਗਾ ਕਿ ਕਦੀ ਇਹ ਵੇਖ ਕੇ ਮੈਨੂੰ ਇਹ ਲੱਗਦਾ ਕਿ ਕਿਸੇ ਦਾ ਪੁੱਤ ਵੀ ਇੰਨੀ ਤਰੱਕੀ ਨਾ ਕਰੇ ਕਿ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਆ ਜਾਏ, ਕਿ ਭਰੀ ਜਵਾਨੀ ਦੇ ਵਿੱਚ ਮਾਂ ਪਿਓ ਨੂੰ ਉਹਦਾ ਅੰਤਿਮ ਸੰਸਕਾਰ ਕਰਨਾ ਪੈ ਜਾਏ। ਅੱਜ ਉਹਦੇ ਮਾਂ ਪਿਓ ਨੂੰ ਨਹੀਂ ਦੇਖਿਆ ਜਾਂਦਾ ਸੀਗਾ, ਪਰ ਮੇਰੀ ਇੱਕ ਹੱਥ ਜੋੜ ਕੇ ਬੇਨਤੀ ਆ ਪੰਜਾਬ ਦੀ ਜਨਤਾ ਕੋਲੋਂ, ਪੰਜਾਬ ਦੇ ਸੋ ਕਾਲਡ ਆਰਟਿਸਟਾਂ ਕੋਲੋਂ, ਕਿ ਤੁਸੀਂ ਜਿਹੜਾ ਤੁਸੀਂ ਫੋਟੋਆਂ ਪਾ ਕੇ ਹੱਥ ਜੋੜ ਕੇ ਰੈਸਟ ਇਨ ਪੀਸ ਲਿਖ ਦਿੰਦੇ ਹੋ, ਇਸ ਤੋਂ ਚੰਗਾ ਜਸਟਿਸ ਮੰਗੋ। ਜੇ ਤੁਹਾਡੀ ਆਵਾਜ਼ ਦੇ ਵਿੱਚ ਅਤੇ ਤੁਹਾਡੇ ਪੇਜਾਂ ਦੇ ਵਿੱਚ, ਬਲਿਊ ਟਿੱਕਾਂ ਦੇ ਵਿੱਚ ਇੰਨੀ ਕੁ ਪਾਵਰ ਹੈਗੀ ਆ, ਤਾਂ ਤੁਸੀਂ ਗਵਰਨਮੈਂਟ ਕੋਲੋਂ ਜਸਟਿਸ ਮੰਗ ਸਕਦੇ ਹੋ। ਇੱਕ ਤੋਂ ਬਾਅਦ ਦੂਜੀ ਵਾਰੀ, ਦੂਜੇ ਤੋਂ ਬਾਅਦ ਤੀਜੇ ਦੀ ਵਾਰੀ, ਤੁਸੀਂ ਕੁਛ ਸੋਸ਼ਲ ਵੀ ਕਰ ਸਕਦੇ ਹੋ, ਚੰਗਾ ਵੀ ਕਰ ਸਕਦੇ ਹੋ। ਆਪਾਂ ਸਿਰਫ ਸੋਸ਼ਲ ਮੀਡੀਆ ਦੇ ਉੱਤੇ ਵੀਡੀਓਜ਼ ਬਣਾਉਂਦੇ ਹਾਂ, ਵੇਖਦੇ ਹਾਂ, ਬਸ। ਵਿੱਕੀ ਮਿੱਡੂ ਖੇੜਾ ਨੂੰ ਗੋਲੀਆਂ ਵੱਜ ਗਈਆਂ, ਬਸ। ਰੈਸਟ ਇਨ ਪੀਸ ਹੱਥ ਜੋੜ ਕੇ। ਉਸ ਤੋਂ ਬਾਅਦ ਉਹਨਾਂ ਦੀ ਪਾਰਟੀ ਵਾਲੇ ਕੈਂਡਲ ਮਾਰਚ ਕੱਢ ਦਿੰਦੇ ਆ, ਦੈਟਸ ਇਟ। ਉਸ ਤੋਂ ਬਾਅਦ ਕਬੱਡੀ ਪਲੇਅਰ ਨੂੰ ਗੋਲੀਆਂ ਮਾਰ ਕੇ ਚਲੇ ਜਾਂਦੇ ਆ, ਰੈਸਟ ਇਨ ਪੀਸ ਹੱਥ ਜੋੜ ਕੇ। ਜਸਟਿਸ ਦੀ ਮੰਗ ਕੌਣ ਕਰੂਗਾ? ਕਿੰਨੇ ਦਿਨ ਪਹਿਲਾਂ ਸਿੱਧੂ ਨੂੰ ਧਮਕੀਆਂ ਆ ਰਹੀਆਂ ਸੀਗੀਆਂ, ਹੁਣ ਮਨਕੀਰਤ ਨੂੰ ਧਮਕੀਆਂ ਆ ਰਹੀਆਂ ਨੇ। ਕਿੱਥੇ ਆ ਇੰਡਸਟਰੀ? ਕਿਉਂ ਨਹੀਂ ਖਲੋਂਦਾ ਕੋਈ ਕਿਸੇ ਵਾਸਤੇ? ਸਿਰਫ ਸਾਰਿਆਂ ਨੂੰ ਆਪਣੀ ਪਈ ਆ। ਅੱਜ ਜੇ ਤੁਸੀਂ ਵੀ ਮੇਰੇ ਵਾਂਗੂੰ ਉਸ ਮਾਂ ਨੂੰ ਦੇਖਿਆ ਹੁੰਦਾ, ਉਸ ਪਿਓ ਨੂੰ ਵੇਖਿਆ ਹੁੰਦਾ, ਤਾਂ ਤੁਹਾਡਾ ਵੀ ਇਹੀ ਹਾਲ ਹੋਣਾ ਸੀਗਾ ਜੋ ਮੈਂ ਗੱਲ ਕਰ ਰਹੀ ਹਾਂ ਸੋਸ਼ਲ ਮੀਡੀਆ ਦੇ ਉੱਤੇ ਆ ਕੇ। ਫਾਰਮੈਲਿਟੀਆਂ ਕਰਨੀਆਂ ਬੰਦ ਕਰੋ, ਹੱਥ ਜੋੜ ਕੇ ਰੈਸਟ ਇਨ ਪੀਸ ਕਹਿਣਾ। ਜੇ ਸੱਚੀ ਮੁੱਚੀ ਕਿਸੇ ਵਾਸਤੇ ਕਰਨਾ ਚਾਹੁੰਦੇ ਹੋ ਤੇ ਜਸਟਿਸ ਦੀ ਡਿਮਾਂਡ ਕਰੋ ਗਵਰਨਮੈਂਟ ਕੋਲੋਂ। ਡਿਮਾਂਡ ਕਰੋ ਕਿ ਇਹ ਜਿੰਨੇ ਗੈਂਗਸਟਰ ਗਰੁੱਪ ਆ, ਇਹ ਖਤਮ ਹੋਣੇ ਚਾਹੀਦੇ ਆ। ਮਾਵਾਂ ਦੇ ਪੁੱਤ ਨਹੀਂ ਮਰਨੇ ਚਾਹੀਦੇ। ਕਦੀ ਇੱਕ ਨੂੰ ਧਮਕੀ ਦੇਣਾ, ਕਦੇ ਦੂਜੇ ਨੂੰ ਧਮਕੀ ਦੇਣਾ। ਆਪਾਂ ਕਿਹੜੇ ਦੇਸ਼ 'ਚ ਰਹਿ ਰਹੇ ਹਾਂ ਜਿੱਥੇ ਲਾਅ ਐਂਡ ਆਰਡਰ ਕੋਈ ਨਹੀਂ ਹੈਗਾ, ਜਿੱਥੇ AK-47 ਤੋਂ ਵੀ ਉੱਤੇ ਦੀਆਂ ਗੰਨਾਂ ਪੰਜਾਬ ਦੇ ਵਿੱਚ ਪਾਈਆਂ ਜਾਂਦੀਆਂ, ਇੰਟੈਲੀਜੈਂਸ ਜਾਂ CID ਕਿਤੇ ਨਹੀਂ ਹੈਗੀ? ਕੀ ਗੱਲ ਸਾਨੂੰ ਸਮਝ ਨਹੀਂ ਲੱਗਦੀ ਕਿ ਜੇਲ੍ਹਾਂ ਦੇ ਵਿੱਚੋਂ ਕਤਲ ਕਰਵਾਏ ਜਾਂਦੇ ਨੇ, ਔਰ ਗਵਰਨਮੈਂਟ ਦੀ ਸ਼ਹਿਰ ਤੋਂ ਬਿਨਾਂ ਜਾਂ ਪੋਲੀਟਿਕਸ ਇਹ 'ਚ ਇਨਵੋਲਵ ਨਹੀਂ ਹੈਗੀ? ਕੀ ਆਪਾਂ ਇਹ ਲੋਕ ਆਉਂਦੇ ਹਾਂ? ਕਿੰਨੀਆਂ ਹੋਰ ਮਾਵਾਂ ਦੇ ਪੁੱਤ ਜਾਣਗੇ ਸਭ ਕੁਛ ਤੇ ਪਿੱਛੇ? ਮੈਨੂੰ ਆਪਣੀ ਜਾਨ ਦੀ ਪਰਵਾਹ ਨਹੀਂ, ਇਸ ਕਰਕੇ ਮੈਂ ਡਰਦੀ ਨਹੀਂ, ਇਸ ਕਰਕੇ ਮੈਂ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਲਾਈਵ ਆ ਕੇ ਇਹ ਗੱਲ ਕਹਿ ਰਹੀ ਹਾਂ। ਜੇ ਜਿਗਰਾ ਹੈਗਾ ਨਾ, ਜਸਟਿਸ ਦੀ ਡਿਮਾਂਡ ਕਰੋ। ਇੱਕ ਦੋਸਤ ਖੋਇਆ, ਦੂਜਾ ਨਹੀਂ ਖੋਣਾ ਚਾਹੁੰਦੇ ਅਸੀਂ। ਸ਼ਰੇਆਮ ਧਮਕੀਆਂ ਮਨਕੀਰਤ ਨੂੰ ਆਹਣ, ਫਿਰ ਕਿਸੇ ਹੋਰ ਦਾ ਨੰਬਰ ਲੱਗੂਗਾ। ਮੇਰੀ ਹੱਥ ਜੋੜ ਕੇ ਬੇਨਤੀ ਆ ਪੰਜਾਬ ਗਵਰਨਮੈਂਟ ਨੂੰ, ਪੰਜਾਬ ਦੇ ਲੋਕਾਂ ਨੂੰ, ਔਰ ਖਾਸ ਕਰਕੇ ਇਹ ਫੇਕ ਇੰਡਸਟਰੀ ਦੇ ਲੋਕਾਂ ਨੂੰ ਜਿਹੜੇ ਸਿਰਫ ਰੈਸਟ ਇਨ ਪੀਸ ਹੱਥ ਜੋੜ ਕੇ ਕਹਿ ਦਿੰਦੇ ਆ ਔਰ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਜਸਟਿਸ ਦੀ ਡਿਮਾਂਡ ਕਰੋ। ਅੱਜ ਉਹ ਮਾਂ ਦਾ ਪੁੱਤ ਗਿਆ, ਕੱਲ ਨੂੰ ਤੁਹਾਡੀ ਵੀ ਵਾਰੀ ਆ ਸਕਦੀ ਆ, ਤੁਹਾਡੀ ਵੀ ਮਾਂ ਹੋ ਸਕਦੀ ਆ।
इस करके सच का साथ देना सीखो। मावां सारियां दियां सांझियां हुंदियां ने, तियां सारियां दियां सांझियां हुंदियां ने। मैं सिर्फ इको यही गल कहनी सी, क्योंकि वो एक उजड़दा होया घर वेख के आई हां अज। मैं जे पंजाब दी जनता नूं फिकर आ पंजाब दी, अपने पेजां दे उत्ते अपने सोशल मीडिया दा सही इस्तेमाल करो, जस्टिस दी डिमांड करो गवर्नमेंट कोलो, गैंगस्टर्स नूं गैंगस्टरिज्म नूं खत्म करन दी डिमांड करो। होर मां दे पुत नहीं जाने चाहिए, मेरी यही बिनती है। सत श्री अकाल सारयां नूं। मैं लाइव हुणे आई हाँ, हुणे मैं सिद्धू दे घरों आई हाँ, एंड उहदी माता ते उहदे फादर नूं देखिया नहीं जांदा सीगा। सो कल दा मैं यही देखिया है कि साड़ी सारी इंडस्ट्री ने रेस्ट इन पीस हाथ जोड़ के माँ दा पुत चला गया। सारे ने यह चीज पाई है अपने सोशल, किसी ने भी यह नहीं पाया जा यह नहीं कहा भी ओदा कतल होया आ ते ओदा इंसाफ चाहिदा आ। ये साड़ी इंडस्ट्री आ, जे आप किसी के दुख के टाइम, वो माँ प्यो का कला पुत सीगा जेड़ा चले गया, वो माँ अच रोंदी करलाउंदी सीगी, देखी नहीं जाती सीगी। और अज भी उन्हें यही कहा कि किसी भी तरीके दे नाल ये जो दो गैंगस्टर ग्रुप ने आपस समझौता कर लैन, किसी होर माँ का पुत ना जाए। इन्ना जिगरा सीगा उस माँ दे विच, उन्हें आ गल कही उत्ते खलोते। उसके फादर ने कहा कि इस तो चंगा मैं मजदूर ही रहिंदा, मैं कदी भी नहीं चाहुंदा सीगा कि मेरा, मतलब इस वेले मैनू अपने अपने पुत नू उहदी डेड बॉडी नू एवें देखना पऊगा। उन्हां दा कहना सीगा कि कदी ये वेख के मैनू ये लगता है कि किसी का पुत भी इन्नी तरक्की ना करे कि लोगों दीआं नज़रां दे विच आ जाए, कि भरी जवानी दे विच मां प्यो नू उहदा अंतिम संस्कार करना पै जाए। अज उहदे मां प्यो नू नहीं देखिया जांदा सीगा, पर मेरी एक हथ जोड़ के बेनती आ पंजाब दी जनता कोलों, पंजाब दे सो कॉल्ड आर्टिस्टां कोलों, कि तुसी जेड़ा तुसी फोटोआं पा के हथ जोड़ के रेस्ट इन पीस लिख देंदे हो, इस तो चंगा जस्टिस मंगो। जे तुहाडी आवाज़ दे विच ते तुहाडे पेजां दे विच ब्लू टिकां दे विच इन्नी क पावर हैगी है, तो तुसी गवर्नमेंट कोलों जस्टिस मंग सकदे हो। एक तो बाद दूजी वारी, दूजे तो बाद तीजे दी वारी, तुसी कुछ सोशल भी कर सकदे हो, चंगा भी कर सकदे हो। आपां सिर्फ सोशल मीडिया दे उत्ते वीडियोज़ बनाउने आ, वेखदे आ, बस। विक्की मिडू खेड़ा नूं गोलियां वज गईआं, बस। रेस्ट इन पीस हथ जोड़ के, उस तो बाद उन्हां दी पार्टी वाले कैंडल मार्च कर दिंदे आ, दैट्स इट। उस तो बाद कबड्डी प्लेयर नू गोलियां मार के चले जांदे आ, रेस्ट इन पीस हथ जोड़ के। जस्टिस की मांग कौन करूगा? किन्ने दिन पहलों सिद्धू नू धमकियां आ रही सीगियां, हुण मनकीरत नू धमकियां आ रही ने। किथे है इंडस्ट्री? क्यों नहीं खलोंदा कोई किसे वास्ते? सिर्फ सारयां नू अपनी पई आ। अज जे तुसी भी मेरे वांगू उस मां नू देखिया हुंदा, उस प्यो नूं वेख्या हुंदा, तो तुहाडा भी यही हाल होना सीगा जो मैं गल कर रही हाँ सोशल मीडिया दे उत्ते आके। फॉर्मेलिटियां करनियां बंद करो, हाथ जोड़ के रेस्ट इन पीस कहना। जे सच्ची मुची किसी वास्ते करना चाहते हो तो जस्टिस की डिमांड करो गवर्नमेंट कोलों,
डिमांड करो कि ये जिन्ने गैंगस्टर ग्रुप पाए खत्म होने चाहिए या मामा दे पुत नहीं मरने चाहिए। कदी एक नु धमकी देना, कदी दूजे नु धमकी देना। आप केड़े देश च रह रहे हैं जिथे लॉ एंड ऑर्डर कोई नहीं हैगा, जिथे AK-47 तो भी उत्ते दियां गन्ना पंजाब दे विच पाईयां जांदियां, इंटेलिजेंस CID किते नहीं हैगी। की गल सानू समझ नहीं लगती कि जेलां दे विचों कतल करवाए जांदे ने और गवर्नमेंट दी शायद तो बिना जो पॉलिटिक्स इच इनवॉल्व नहीं हैगी कि आपां ये लोग की अन्ने आ किन्नियां होर मावां दे पुत जाणगे सब कुछ ते पिछे। मैनू अपनी जान की परवाह नहीं, इस करके मैं डरती नहीं, इस करके मैं अपने सोशल मीडिया के उत्ते लाइव आके ये गल कह रही हाँ। जे जिगरा हैगा ना जस्टिस की डिमांड करो। एक दोस्त खोया दूजा नहीं खोना चाहते असी। शरेआम धमकियां मनकीरत नूं आहण फिर किसी होर का नंबर लगूगा। मेरी हथ जोड़ के बेनती आ पंजाब गवर्नमेंट नूं, पंजाब दे लोकां नूं और खास करके ए फेक इंडस्ट्री दे लोकां नूं जिहड़े सिर्फ रेस्ट इन पीस हाथ जोड़ के कह देंदे और उन्हां नूं कोई फर्क नहीं पैंदा। जस्टिस दी डिमांड करो। अज ओ मां दा पुत गया, कल नूं तुहाडी वी वारी आ सकदी आ, तुहाडी वी मां हो सकदी आ। इस करके सच दा साथ देना सिखो। मावां सारियां दियां सांझियां हुंदियां ने, तियां सारियां दियां सांझियां हुंदियां ने। मैं सिर्फ इको यही गल कहनी सी क्योंकि वो एक उजड़दा होया घर वेख के आई अज। मैं जे पंजाब दी जनता नू फिकर आ पंजाब दी, अपने पेजां दे उत्ते अपने सोशल मीडिया दा सही इस्तेमाल करो। जस्टिस दी डिमांड करो गवर्नमेंट कोलो। ए गैंगस्टर्स नू गैंगस्टरिज्म नू खत्म करन दी डिमांड करो। होर मां दे पुत नहीं जाने चाहिदे, मेरी यही बिनती है। पंजाब ते पंजाबियत नाल जुड़िया हर मुद्दा हर खबर निरपक्ष तरीके नाल तुहाडे तक पहुंचण दी कोशिश विच तुसी वी देवो साडा साथ। तां हुणे लाइक करो साडा फेसबुक पेज, सबसक्राइब करो यूट्यूब ते अते फॉलो करो इंस्टा अते ट्विटर ते निरपक्ष पोस्ट, खबर दी निरपक्ष आवाज। विजिट करो www.nirpakhpost.com।